ਪਾਓ ਕਬੱਡੀ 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 ਆਓ ਨਹੀਂ ਰੀਸਾਂ ਦੇ ਨੰਬਰ ਉਧਰ ਸ਼ੰਕਰ ਦੀਆਂ ਰੇਡਾਂ ਦਾ ਵੱਡਾ ਮਾਣ ਸਨਮਾਨ ਹੋਵੇਗਾ। ਇਹਨੇ ਆਪਣੇ ਇੰਟਰਵਿਊ ਦੇ ਵਿੱਚ ਦੱਸਿਆ ਵੀ ਮੈਂ ਟੰਬੇ ਲੈ ਕੇ ਗਰੀਬੀ ਨੂੰ ਘਰੋਂ ਕੱਢਿਆ ਤੇ ਕੱਢਣਾ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਬਘੇਲੇ ਦਾ ਜਿਗਰੀ ਯਾਰ, ਇੱਧਰ ਮੁੰਡਾ ਸੁਰ ਸਿੰਘ ਵਾਲਾ ਭੀਮ ਕਬੱਡੀ ਭਰ ਹੈ, ਵੱਡੇ ਵੱਡੇ ਮੱਲ ਲੰਮੀ ਰੇਸ ਦੇ ਆ ਘੋੜਿਆਂ ਚ ਗਿਣੇ ਜਾਂਦੇ ਆ, ਨਹੀਂ ਲੰਮੀ ਰੇਸ ਦੇ ਆ ਘੋੜਿਆਂ ਚ ਗਿਣੇ ਜਾਂਦੇ ਆ। ਇਹਨੂੰ 25 ਕੁ ਵਰੇ ਹੋ ਗਏ ਆ ਕਬੱਡੀ ਖੇਡਦਿਆਂ ਨੂੰ। ਲਓ ਸੁਰ ਸਿੰਘ ਵਾਲਾ ਬਾਬਾ ਸਾਹਮਣੇ ਕਬੱਡੀ ਪਾਉਣ ਲਈ ਵਾਧਾ ਹੋਇਆ ਕੀ ਹੁੰਦੇ ਬੁਲਟ ਫੋਰ ਤੇ ਜੀਪਾਂ ਦੇ। ਆ ਸਾਹਮਣੇ ਕਹਿੰਦੇ ਸੁਰ ਸਿੰਘ ਵਾਲਾ ਜਿਹੜੇ ਪਿੰਡ ਦਾ ਅੰਬਾ, ਜਿਹੜੇ ਪਿੰਡ ਦਾ ਕਹਿੰਦੇ ਉਹ ਫਿਰਦਾ ਵੱਡਾ ਮਲ ਤਾਬਾ, ਜਿਹੜੇ ਪਿੰਡ ਦਾ ਕਹਿੰਦੇ ਕਰਤਾਰ ਪਹਿਲਵਾਨ, ਸੰਤਾ ਮਹਾਂਪੁਰਸ਼ਾਂ ਦੀ ਧਰਤੀ ਆ। ਆਓ ਸਾਹਮਣੇ ਕਹਿੰਦੇ ਕਬੱਡੀ ਪੈਰੀ ਹੈ ਇਹਦਾ ਕਹਿੰਦੇ ਦੁਗਲਵਾਲ, ਗੱਲਾਂ ਦੁਨੀਆਂ ਵਿੱਚ ਹੁੰਦੀਆਂ। ਰਾਣਾ ਕਹਿੰਦੇ ਗੱਭਰੂ ਤੇ ਕਹਿੰਦੇ ਸੁਰ ਸਿੰਘ ਵਾਲਾ ਭੀਮ, ਆ ਮੁੰਡੇ ਦੀ ਚੜ੍ਹਾਈ ਹੈ ਬਾਜਾਂ ਵਾਲੇ ਮਾਹੀ ਦੀ ਕਿਰਪਾ ਤੇ ਪ੍ਰਗਟੇ ਮਰਦ ਅਗੰਬੜਾ ਬਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਇਧਰ ਸੇਵਕ ਦੀ ਰੇਡ ਤੇ ਸਟਾਰ ਪਲੇਅਰ ਆ ਇਲਾਕੇ ਦੇ ਵੱਡੇ ਮੱਲਾਂ ਦਾ ਜਿਹੜਾ ਹੈ ਉਹ ਸ਼ੋ ਮੈਚ ਹੋਣਾ ਬਿਕਰਵੀਰ, ਉਹਨਾਂ ਦਾ ਪਲੇਅਰਾਂ ਨੂੰ ਮੇਰੀ ਬੇਨਤੀ ਹੈ ਉਹ ਸ਼ੋ ਮੈਚ ਦੀਆਂ ਟੀਮਾਂ ਤਿਆਰੀ ਕਰ ਲੈਣਾ। ਆ ਸਾਹਮਣੇ ਕਹਿੰਦੇ ਭੀਮ ਰੇਡ ਪਾਉਣ ਦੇ ਲਈ ਵਧੀਆ ਹੋਇਆ ਸੁਰ ਸਿੰਘ ਹੈ, ਗੱਭਰੂ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਹੈ। ਦੂਜੇ ਪਾਸੇ ਉਹ ਕੀਤੀ ਕੋਸ਼ਿਸ਼ ਪਰ ਪੁਆਇੰਟ ਕਹਿੰਦੇ ਸੁਰ ਸਿੰਘ ਆਪਣੀ ਟੀਮ ਦੇ ਖਾਤੇ ਵਿੱਚ ਜੁੜ ਗਿਆ ਹੈ। ਗੁਰਸੇਵਕ ਅਗਲੀ ਰੇਡ ਪਾਉਣ ਦੇ ਲਈ ਵਧੀਆ ਹੋਇਆ ਗੁੱਦਵੇਂ ਸਰੀਰ ਵਾਲਾ ਕਿ ਗੁੱਦਵੇਂ ਸਰੀਰ ਦੇ ਨਾ ਵਾਧੂ ਮਸ ਦਿਸਦਾ ਹੈ, ਖਾਧਾ ਹੋਇਆ ਕਿ ਉਹ ਅੱਜ ਪਸੀਨੇ ਵਿੱਚੋਂ ਦਿਸਦਾ ਹੈ। ਸਾਧਪੁਰੀਆ ਸਾਲ ਸਾਊ ਜੇ ਸੁਭਾਅ ਦਾ ਬੰਦਾ, ਇਹਦੀਆਂ ਦੋ ਰੇਡਾਂ ਵੀ 2000 ਦੀਆਂ, ਉਹ ਵੱਡੇ ਭਰਾ ਦਾ ਵੱਡਾ ਧਰਮਾ ਦਾ। ਆ ਮੁੰਡਾ ਕਹਿੰਦੇ ਸੁਰ ਸਿੰਘ ਵਾਲਾ ਉਹ ਟਾਵਰਾ ਖਿੱਚ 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 ਟਾਵਰਾ, ਜੱਡੀਆਂ ਤੈਨੂੰ ਰੱਬ ਨੇ ਮਹਾਂ ਦਿੱਤੀਆਂ ਨਾ, ਬਗਲ ਬਗਲ ਚਾੜ ਕੇ ਬੰਦਾ ਸੱਟ ਲਿਆ ਕਰ, ਜੱਡੀਆਂ ਤੈਨੂੰ ਰੱਬ ਨੇ ਮਹਾਂ ਦਿੱਤੀਆਂ, ਜਿੱਡਾ ਤੈਨੂੰ ਪੱਤ ਦਿੱਤਾ। ਆ ਮਿਉਂਕੇ ਨਹੀਂ ਜਾਣ ਦਿੰਦੀ ਦੁਨੀਆ, ਵੱਜਿਆ ਕਰ ਕਿਸੇ ਦੀ ਫਿੱਕ ਦੇ ਵਿੱਚ। ਉਹ ਬਾਬੇ ਨਾਨਕ ਦੀ ਮਿਹਰ ਨਾ ਇਹ ਕੱਤ ਕਾਠ ਇਹ ਸਰੀਰ ਤੋਂ ਘਰਿਆਲਾ ਸਾਹਿਬ, ਕਹਿ ਮੁੰਡੇ ਨੂੰ ਕੋਈ ਦਾਅ ਤੇ ਸਿੱਕ ਚੰਗਾ ਕੰਮ ਲੈ ਲਾ ਦੁਨੀਆ ਤੇ ਛਾ ਜਾਏਗਾ ਮੱਲਾ। ਠੰਡੇ ਜੇ ਸੁਭਾਅ ਦਾ ਮੱਲ ਕਬੱਡੀ ਪਾ ਰਿਹਾ, ਆਹ ਬਘੇਲੇ ਦਾ ਚੰਡਿਆ ਹੋਇਆ ਕਹਿ ਲਈਏ, ਚਾਰ ਮੱਲ ਤਿਆਰ ਨੇ ਸੁਰ ਸਿੰਘ ਦੀ ਧਰਤੀ ਹੈ। ਉੱਪਰ ਕਹਿੰਦੇ ਪਲਾਮਲਾ ਚੀ ਹੈ ਸਾਂਵਲਾ ਜਾ ਰੰਗ ਹੈ, ਮੱਲ ਭਿੜਦੇ ਆ। ਆਹ ਨੰਬਰ ਕਿਹਦੇ ਹਿੱਸੇ ਹੋਵੇਗਾ ਸਮਾਂ ਦੱਸੋ। ਆਹ ਕਬੱਡੀ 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 ਆਹ ਨਹੀਂ ਰੀਸਾਂ ਦੇ ਨੰਬਰ ਨੰਬਰ ਕਹਿੰਦੇ ਰੇਡਰ ਦੇ ਖਾਤੇ ਵਿੱਚ ਹੈ, ਨੰਬਰ ਭੀਮ ਸੁਰ ਸਿੰਘ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ। ਉਧਰ ਸ਼ੰਕਰ ਦੀਆਂ ਰੇਡਾਂ ਦਾ ਵੱਡਾ ਮਾਣ ਸਨਮਾਨ ਹੋਵੇਗਾ। ਇਹਨੇ ਆਪਣੇ ਇੰਟਰਵਿਊ ਦੇ ਵਿੱਚ ਦੱਸਿਆ ਵੀ ਮੈਂ ਟੰਬੇ ਲੈ ਕੇ ਗਰੀਬੀ ਨੂੰ ਘਰੋਂ ਕੱਢਿਆ ਤੇ ਕੱਢਣਾ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਬਘੇਲੇ ਦਾ ਜਿਗਰੀ ਯਾਰ, ਇੱਧਰ ਮੁੰਡਾ ਸੁਰ ਸਿੰਘ ਵਾਲਾ ਭੀਮ ਕਬੱਡੀ ਭਰ ਹੈ, ਵੱਡੇ ਵੱਡੇ ਮੱਲ ਲੰਮੀ ਰੇਸ ਦੇ ਆ ਘੋੜਿਆਂ ਚ ਗਿਣੇ ਜਾਂਦੇ ਆ, ਨਹੀਂ ਲੰਮੀ ਰੇਸ ਦੇ ਆ ਘੋੜਿਆਂ ਚ ਗਿਣੇ ਜਾਂਦੇ ਆ। ਇਹਨੂੰ 25 ਕੁ ਵਰੇ ਹੋ ਗਏ ਆ ਕਬੱਡੀ ਖੇਡਦਿਆਂ ਨੂੰ। ਲਓ ਸੁਰ ਸਿੰਘ ਵਾਲਾ ਬਾਬਾ ਸਾਹਮਣੇ ਕਬੱਡੀ ਪਾਉਣ ਲਈ ਵਾਧਾ ਹੋਇਆ ਕੀ ਹੁੰਦੇ ਬੁਲਟ ਫੋਰ ਤੇ ਜੀਪਾਂ ਦੇ। ਆ ਸਾਹਮਣੇ ਕਹਿੰਦੇ ਸੁਰ ਸਿੰਘ ਵਾਲਾ ਜਿਹੜੇ ਪਿੰਡ ਦਾ ਅੰਬਾ, ਜਿਹੜੇ ਪਿੰਡ ਦਾ ਕਹਿੰਦੇ ਉਹ ਫਿਰਦਾ ਵੱਡਾ ਮਲ ਤਾਬਾ, ਜਿਹੜੇ ਪਿੰਡ ਦਾ ਕਹਿੰਦੇ ਕਰਤਾਰ ਪਹਿਲਵਾਨ, ਸੰਤਾ ਮਹਾਂਪੁਰਸ਼ਾਂ ਦੀ ਧਰਤੀ ਆ। ਆਓ ਸਾਹਮਣੇ ਕਹਿੰਦੇ ਕਬੱਡੀ ਪੈਰੀ ਹੈ ਇਹਦਾ ਕਹਿੰਦੇ ਦੁਗਲਵਾਲ, ਗੱਲਾਂ ਦੁਨੀਆਂ ਵਿੱਚ ਹੁੰਦੀਆਂ। ਰਾਣਾ ਕਹਿੰਦੇ ਗੱਭਰੂ ਤੇ ਕਹਿੰਦੇ
ਜੋਰ ਸਿੰਘ ਵਾਲਾ ਭੀਮ ਆ ਮੁੰਡੇ ਦੀ ਚੜਾਈ ਹੈ ਬਾਜਾਂ ਵਾਲੇ ਮਾਹੀ ਦੀ ਕਿਰਪਾ ਤੇ ਪ੍ਰਗਟੇ ਮਰਦ ਅਗੰਬੜਾ ਬਰਿਆਮ ਅਕੇਲਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ ਇਧਰ ਸੇਵਕ ਦੀ ਰੇਡ ਤੇ ਸਟਾਰ ਪਲੇਅਰ ਆ ਇਲਾਕੇ ਦੇ ਵੱਡੇ ਬੱਲਾਂ ਦਾ ਜਿਹੜਾ ਹੈ ਉਹ ਸ਼ੋ ਮੈਚ ਹੋਣਾ ਬਿਕਰ ਵੀਰ ਉਹਨਾਂ ਦਾ ਪਲੇਅਰਾਂ ਨੂੰ ਮੇਰੀ ਬੇਨਤੀ ਹੈ ਉਹ ਸ਼ੋ ਮੈਚ ਦੀਆਂ ਟੀਮਾਂ ਤਿਆਰੀ ਕਰ ਲੈਣਾ ਆ ਸਭਨੇ ਕਹਿੰਦੇ ਭੀਮ ਰੇਡ ਪਾਉਣ ਦੇ ਲਈ ਵਧੀਆ ਹੋਇਆ ਸੁਰ ਸਿੰਘਿਆ ਹੈ ਗੱਭਰੂ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਹੈ ਦੂਜੇ ਪਾਸੇ ਉਹ ਕੀਤੀ ਕੋਸ਼ਿਸ਼ ਪਰ ਪੁਆਇੰਟ ਕਹਿੰਦੇ ਸੁਰ ਸਿੰਘਿਆ ਆਪਣੀ ਟੀਮ ਦੇ ਖਾਤੇ ਵਿੱਚ ਜੁੜ ਗਿਆ ਹੈ ਗੁਰਸੇਵਕ ਅਗਲੀ ਰੇਡ ਪਾਉਣ ਦੇ ਲਈ ਵਧੀਆ ਹੋਇਆ ਗੁੱਦਵੇਂ ਸਰੀਰ ਵਾਲਾ ਕਿ ਗੁੱਦਵੇਂ ਸਰੀਰ ਦੇ ਨਾ ਵਾਧੂ ਮਸ ਦਿਸਦਾ ਹੈ ਖਾਧਾ ਹੋਇਆ ਕਿ ਉਹ ਅੱਜ ਪਸੀਨੇ ਵਿੱਚੋਂ ਦਿਸਦਾ ਹੈ ਸਾਧਪੁਰੀਆ ਸਾਲ ਸਾਊ ਦੇ ਸੁਭਾਅ ਦਾ ਬੰਦਾ ਇਹਦੀਆਂ ਦੋ ਰੇਡਾਂ ਵੀ 2000 ਦੀਆਂ ਉਹ ਵੱਡੇ ਭਰਾ ਦਾ ਵੱਡਾ ਧਰਮਾ ਦਾ ਆ ਮੁੰਡਾ ਕਹਿੰਦੇ ਸੁਰ ਸਿੰਘ ਵਾਲਾ ਉਹ ਟਾਵਰਾ ਖਿੱਚ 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 ਟਾਵਰਾ ਜੱਡੀਆਂ ਤੈਨੂੰ ਰੱਬ ਨੇ ਮਹਾਂ ਦਿੱਤੀਆਂ ਨਾ ਬਗਲ ਬਗਲ ਚਾੜ ਕੇ ਬੰਦਾ ਸੱਟ ਲਿਆ ਕਰ ਜੱਡੀਆਂ ਤੈਨੂੰ ਰੱਬ ਨੇ ਮਹਾਂ ਦਿੱਤੀਆਂ ਜਿੱਡਾ ਤੈਨੂੰ ਪੱਤ ਦਿੱਤਾ ਆ ਮਿਉਂਕੇ ਨਹੀਂ ਜਾਣ ਦਿੰਦੀ ਦੁਨੀਆ ਵੱਜਿਆ ਕਰ ਕਿਸੇ ਦੀ ਫਿੱਕ ਦੇ ਵਿੱਚ ਉਹ ਬਾਬੇ ਨਾਨਕ ਦੀ ਮਿਹਰ ਨਾ ਇਹ ਕੱਤ ਕਾਠ ਇਹ ਸਰੀਰ ਤੋਂ ਘਰਿਆਲਾ ਸਾਹਿਬ ਕਹਿ ਮੁੰਡੇ ਨੂੰ ਕੋਈ ਦਾਤ ਤੇ ਸਿੱਕ ਚੰਗਾ ਕੰਮ ਲੈ ਲਾ ਦੁਨੀਆ ਤੇ ਛਾ ਜਾਏਗਾ ਮੱਲਾ ਠੰਡੇ ਜੇ ਸੁਭਾਅ ਦਾ ਮਲ ਕਬੱਡੀ ਪਾ ਰਿਹਾ ਆ ਬਘੇਲੇ ਦਾ ਚੰਡਿਆ ਹੋਇਆ ਕਹਿ ਲਈਏ ਚਾਰ ਮਲ ਤਿਆਰ ਨੇ ਸੁਰ ਸਿੰਘ ਦੀ ਧਰਤੀ ਹੈ ਉੱਪਰ ਕਹਿੰਦੇ ਪਲਾਮਲਾ ਚੀ ਹੈ ਸਾਂਵਲਾ ਜਾ ਰੰਗ ਹੈ ਮਲ ਭਿੜਦੇ ਆ ਆਹ ਨੰਬਰ ਕਿਹਦੇ ਹਿੱਸੇ ਹੋਵੇਗਾ ਸਮਾਂ ਦੱਸੋ ਆਹ ਕਬੱਡੀ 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 ਆਹ ਨਹੀਂ ਰੀਸਾਂ ਦੇ ਨੰਬਰ ਨੰਬਰ ਕਹਿੰਦੇ ਰੇਡਰ ਦੇ ਖਾਤੇ ਵਿੱਚ ਹੈ ਨੰਬਰ ਭੀਮ ਸੁਰ ਸਿੰਘ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ